ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 5-5 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 4 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ, ਪਹਿਲਾ ਕੁੰਡਾ ਉਲਟਾ ਬਣਾਂਗੇ, ਸਾਰੀ ਸਿਲਾਈ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਲਾਸਟ ਦਾ ਕੁੰਡਾ ਉਲਟਾ ਬਣਾਂਗੇ। ਦੂਸਰੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਤੀਸਰੀ ਸਿਲਾਈ, ਪਹਿਲਾ ਕੁੰਡਾ ਉਲਟਾ ਬੁਣਾਂਗੇ, ਸਾਰੀ ਸਿਲਾਈ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਲਾਸਟ ਦਾ ਕੁੰਡਾ ਉਲਟਾ ਬਣਾਂਗੇ। ਚੌਥੀ ਸਿਲਾਈ ਉਲਟੀ ਸਾਈਡ, 2 ਕੁੰਡੇ ਉਲਟੇ ਬੁਣਾਂਗੇ, 1 2 ਸਿਲਾਈ ਉੱਪਰ ਬਲ ਪਾਵਾਂਗੇ, 1 ਕੁੰਡਾ ਉਲਟਾ ਬੁਣਾਂਗੇ, 1 ਬਲ ਪਾਵਾਂਗੇ, 1 ਕੁੰਡਾ ਉਲਟਾ ਬੁਣਾਂਗੇ, 1 ਬਲ ਪਾਵਾਂਗੇ, 1 ਉਲਟਾ ਬੁਣਾਂਗੇ। ਸਾਰੀ ਸਿਲਾਈ 2 ਕੁੰਡਿਆਂ ਨੂੰ ਛੱਡ ਕੇ ਬਾਕੀ ਇਸ ਤਰ੍ਹਾਂ ਹੀ ਰਿਪੀਟ ਕਰਦੇ ਜਾਵਾਂਗੇ। 1 ਬਲ, 1 ਕੁੰਡਾ ਉਲਟਾ, 1 ਬਲ, 1 ਕੁੰਡਾ ਉਲਟਾ। ਚਲੋ ਜੀ ਮੈਂ ਇਸ ਨੂੰ ਪੂਰੀ ਕਰ ਲੈਣੀ ਹੈ ਇਸ ਤਰ੍ਹਾਂ ਹੀ। ਚੌਥੀ ਸਿਲਾਈ ਜੀ ਆਪਾਂ ਇੱਥੇ ਤੱਕ ਬਲ ਪਾ ਕੇ ਬੁਣ ਲਈ ਤੇ ਲਾਸਟ ਦੇ 2 ਕੁੰਡੇ ਸਿੰਪਲ ਬੁਣਾਂਗੇ। ਪੰਜਵੀਂ ਸਿਲਾਈ, ਪਹਿਲਾ ਕੁੰਡਾ ਉਲਟਾ ਬੁਣਾਂਗੇ, ਦੂਸਰਾ ਕੁੰਡਾ ਸਿੱਧਾ ਬੁਣਾਂਗੇ। 5 ਕੁੰਡੇ 'ਚ ਜਿੰਨੇ ਵੀ ਬਲ ਆਉਣਗੇ ਉਹਨਾਂ ਨੂੰ ਖੋਲ ਲਾਂਗੇ। 1 2 3 4 5। ਇਹ ਪੰਜੇ ਕੁੰਡੇ ਆਪਾਂ ਦੁਬਾਰਾ ਇਸੇ ਸਿਲਾਈ 'ਚ ਲੈ ਲੈਣੇ ਨੇ ਇਸ ਤਰ੍ਹਾਂ, ਤੇ ਇਹਨਾਂ ਦੇ ਅੱਗੋਂ ਦੀ ਸਿਲਾਈ ਪਾ ਕੇ ਇਸ ਤਰ੍ਹਾਂ ਇਹਨਾਂ 'ਚੋਂ 5 ਕੁੰਡਿਆਂ ਤੋਂ 5 ਕੁੰਡੇ ਬਣਾਉਣੇ ਨੇ। ਇੱਕ ਧਾਗਾ ਆਪਣੀ ਸਾਈਡ, 2 3 4 5। ਇਹ ਦੇਖੋ ਜੀ ਆਪਾਂ ਨੇ 5 ਕੁੰਡੇ 'ਚ 5 ਕੁੰਡੇ ਬਣਾ ਲਏ। 1 2 3 4 5। ਅਗਲੇ 5 ਕੁੰਡਿਆਂ ਦੇ ਬਲ ਖੋਲਾਂਗੇ। 1 2 3 4 5। 5 ਕੁੰਡਿਆਂ ਨੂੰ ਵਾਪਸ ਇਸੇ ਸਿਲਾਈ 'ਚ ਲਵਾਂਗੇ। ਅੱਗੋਂ ਦੀ ਸਿਲਾਈ ਪਾ ਕੇ 5 ਕੁੰਡੇ 'ਚ 5 ਕੁੰਡੇ ਬਣਾਵਾਂਗੇ। 1 2 3 4 5। ਅਗਲੇ 5 ਕੁੰਡਿਆਂ ਦੇ ਬਲ ਖੋਲਾਂਗੇ। 1 2 3 4 5। ਇਹ 5 ਕੁੰਡਿਆਂ ਤੋਂ 5 ਕੁੰਡੇ ਬਣਾਵਾਂਗੇ। 1
2 3 4 5 5 ਕੁੰਡਿਆਂ ਦੇ ਵਲ ਖੋਲਾਂਗੇ 1 2 3 4 5 5 ਕੁੰਡਿਆਂ ਤੋਂ 5 ਕੁੰਡੇ ਬਣਾਵਾਂਗੇ ਅੱਗੋਂ ਦੀ ਸਿਲਾਈ ਪਾ ਕੇ 1 2 3 4 5 ਅਗਲੇ 5 ਕੁੰਡਿਆਂ ਦੇ ਵਲ ਖੋਲਾਂਗੇ 1 2 3 4 5 5 ਕੁੰਡਿਆਂ ਤੋਂ 5 ਕੁੰਡੇ ਬਣਾਵਾਂਗੇ 1 2 3 4 5 ਲਾਸਟ ਦੇ ਵਿੱਚ 2 ਕੁੰਡੇ ਬਚਣਗੇ ਇੱਕ ਕੁੰਡਾ ਸਿੱਧਾ ਬਣਾਂਗੇ ਤੇ ਲਾਸਟ ਦਾ ਕੁੰਡਾ ਉਲਟਾ ਸੇਮੀ ਸਿਲਾਈ ਆਪਾਂ ਉਲਟੀ ਬੁਣ ਕੇ ਕੰਪਲੀਟ ਕਰਾਂਗੇ ਜਿਹੜੇ 5 ਕੁੰਡੇ ਬਣਾਏ ਨੇ ਇਹਨਾਂ ਨੂੰ ਵੀ ਕੱਲਾ ਕੱਲਾ ਕਰਕੇ ਉਲਟਾ ਬੁਣ ਲਵਾਂਗੇ ਸੇਮੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ ਯਾਨੀ ਕਿ ਆਪਣੇ ਵੱਲ ਧਾਗਾ ਰੱਖ ਕੇ ਸਾਰੀ ਸਿਲਾਈ ਬਣਾਵਾਂਗੇ ਸੱਤਵੀਂ ਸਿਲਾਈ ਉਲਟੀ ਸਾਈਡ ਸਾਰੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ नौवीं सिलाई सीधी साइड उल्टी बुन के कंप्लीट करांगे दसवीं सिलाई उल्टी साइड सारी सिलाई उल्टी बुन के कंप्लीट करांगे ਇਹਨਾਂ 10 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।